क्योंकि पार्टी हाईकमांड जी उन्होंने पिछले 5 साल तो इन लोगों जे रीढ़ की हड्डी ने अकाली दल के नाल जे जुड़े थे उन्होंने पिठ से विछुरा मारिया वा और इतों के लोगों के जज्बात जोड़े थे उन्होंने अणदेख्या वेख के होर किसी बहरले बंद जो बहर के हल्के का आदमी सूनू उन्होंने टिकट देती। श्रोमणी अकाली दल वालों डेरा बाबा नानक विधानसभा हलका तो रविकरण सिंह कालू नूं उम्मीदवार वजो चोणा 2022 लई ऐलान किया गया है, पर हलका डेरा बाबा नानक तो अकाली दल दे स्थानिक वर्करां अते आगुआं वल्लों उसका विरोध करना शुरू कर दिता गया है। जी हाँ, तस्वीरां च दिखाया जा सकता है कि अकाली आगू इंद्रजीत सिंह रंधावा के हक च नित्र के सामने आए ने। इन्हां वर्करां वल्लों अपनी ही पार्टी प्रधान सुखबीर सिंह बादल के फैसले नूं गलत करार दिंदे होए मुड़ विचार करन दी मंग कीती जा रही है। ਸਾਡੇ 4 ਸਾਲ ਰੋਲਸਾ ਸਨ ਘਰਾਂ ਚ ਸੁਖਬੀਰ ਸਿੰਘ ਆ ਰਹੇ ਨੇ, ਨਾ ਸੁਖਬੀਰ ਨੂੰ ਆਪ ਆਖਾਂਗਾ ਤੇ ਤੂੰ ਦਾ ਰੰਧਾਵਾ ਸਾਹਿਬ ਨੂੰ ਨਾ ਗੱਡੀ ਚ ਭਾਲਣਾ, ਹੋਰ ਕੋਈ ਇਲਾਕੇ ਚ ਤੁਹਾਡੇ ਨਾਲ ਬਹਿੰਦਾ ਕੋਈ ਬਹਿੰਦਾ ਆ ਕੇ ਗੱਡੀ ਚ ਇਹਨਾਂ ਨੂੰ ਗੱਡੀ ਚ ਭਾਲ ਦੇਈਏ ਕਿਹੜਾ ਕਰ ਕਰਕੇ ਰਾਸਾ ਸਾਡਾ ਇੱਕ ਗੱਲ ਜਿਹੜੀ ਕਿਵੇਂ ਦਾ ਨਾਲ ਹੋਣਾ ਜਿਹੜਾ ਤੁਹਾਨੂੰ ਨੱਤ ਰਿਹਾ ਫਿਰਦਾ ਵਾ ਪਾੜੇ ਦੀ ਗੱਲ ਉਹ ਵਾ इस मौके इंद्रजीत रंधावा ने कहा कि वह पिछले कई सालों तो पार्टी की मजबूती लई काम कर रहे ते हुण उन्होंने पिछे कर रविकरण सिंह कालू नूं उम्मीदवार ऐलान दिता गया है, जिसका वह विरोध करते हैं और जो उन्होंने समर्थक अगे उन्होंने हुक्म देंगे उस तरह वह अपनी अगली रणनीति तय करेंगे। साढ़े हल्के जिहड़े सीनियर साथी सीगे सैकड़िया की तादाद दे विच आण के अपने विचार रखे आ और उन्होंने अपना जिहड़ा विरोध सीगा वह शो किया वा पार्टी हाईकमांड नूं, क्योंकि पार्टी हाईकमांड जिहड़ी सीगी उन्होंने पिछले 5 साल तो इन्हां लोकां जिहड़े रीढ़ की हड्डी ने अकाली दल दे नाल जिहड़े जुड़े सीगे उन्हां लोकां दी पिठ दे विछुरा मारिया वा और इत्थों दे लोकां दे जज्बात जिहड़े सीगे उन्हां नूं अणदेख्या वेख के होर किसी बहरले बंद जो बहर के हल्के का आदमी सूनू उन्होंने टिकट देती और इस इलाके के जोड़े लोग सके उन्होंने जी है भावनावान उन्होंने नहीं उन्हों का ध्यान रखिया, सो इस करके उन्होंने चाहिए सगा कि उन्होंने भावनावान ध्यान रखते हुए अज भी इस गल के सारे वर्कर खड़े ने कि पार्टी जी पार्टी का हाईकमांड के जोड़े सरदार सुखबीर सिंह बादल ने उन्होंने चाहिए ये आ कि वह जो पार्टी की लोगों का हैगी है इस वे मंग आ जा जो पिछले शुरू समय तो 5 सालों तो चलती सी जे पार्टी खड़े होकर पिछले समय के जो जगह अपना एम पी सगा जोड़ा सनी देओल जी सी जी पहलों 45,700 वोट देते हारी सी सीट उन्होंने इन्होंने बड़ा थले लैके आके चले गए लागे आ के, सो इस करके चीज़ा से उन्होंने ध्यान दे रखना चाहिए सगा और हर आदमी जिहड़ा सीगा पार्टी का आर वर्कर सीगा सारा वो सारे जने इस साडे सारे परिवार के लोग जिहड़े सी इकट्ठे हो गए एक थान दे उत्ते खड़े होए सीगे, सो इस करके उन्हां लोकां दी जिहड़ी भावनावां सीगियां उहदे विरोध दे विच अज उन्हां सारिआं ने अपनी आवाज़ नूं बुलंद कीता वा और बुलंद करके मैं जरूर जिहड़ी इह गल उत्ते मैं बड़ा क्लीयर हाँ कि पार्टी के जिहड़े साडे वर्कर ने जो उन्होंने मैनूं हुक्म लाया वा इस वेले मैं उहदे नाल उन्हां दे नाल मैं खड़ा वा और मैं जो मैनू पार्टी के मेरे वर्कर जिहड़े जिदा अज उन्होंने जो कुछ मैनू कहा वा मैं उस तरह उन्होंने नाल खड़ा वा तो अगे भी खड़ा रहांगा जो मैनू हुक्म देणगे कि असीं अगे लई गांह लई आह करना वा उही असीं करांगे। तो मैं पहलों दस दिता कि जो पार्टी के मेरे जिहड़े अज साथी सीगे जिहड़े सिंकड़िआं दी तरीक चार आ कि जां ते पार्टी जिहड़ी अपनी टिकट चेंज करे जे नहीं ते असीं जो कहिंदे वी असीं इकट्ठे हो के गल करांगे उह करांगे अगे साडी की रणनीति होई पार्टी उत्ते सिर्फ इक्को गल छड्डी आ वी जो लोग जिहड़े हैगे साडे जिहड़े इत्थों दे वर्कर ने उन्होंने पार्टी दे उत्ते छड्डी आ वी जां ते बाहर दी हल्के दा जिहड़ा कोई आदमी आया वा उहदी टिकट जिहड़ी हैगी उहनूं उत्थे उहदे घर उहदे हल्के दे विच उहनूं कीता जावे एडजस्ट कीता जावे इत्थे जिहड़ा इस हल्के दा वर्कर आ उहनूं दित्ती जावे उस आदमी नूं दित्ती जावे जिन्हां लोकां ने पिछले 5 साल तो इस जगह दे इस हल्के दे विच उहनां दे नाल दुख सुख दे विच सहाई हो के उहनां दे नाल कम्म कीते उहनां दे नाल उहनां नूं दित्ती जावे नहीं ते जो हल्का वर्कर कहणगे उहो जिहड़ी गल होए नहीं
ਇਹ ਜਿਹੜਾ ਹੈਗਾ ਵਾ ਇਹ ਵਰਕਰਾਂ ਨੂੰ ਪਤਾ ਹੋਏਗਾ ਜੋ ਆਪਣੀ ਰੱਖਣਗੇ ਉਹਨਾਂ ਦੀ ਮਰਜ਼ੀ ਆ ਇਹ ਉਹਨਾਂ ਉੱਤੇ ਮੈਂ ਸਾਰਾ ਕੁਛ ਛੱਡਿਆ ਵਾ ਇਹਦੇ ਉੱਤੇ ਮੈਂ ਨਹੀਂ ਕੁਛ ਵੀ ਕਰਨਾ ਭਾਈ ਜਣੀ ਤੁਸੀਂ ਇਸੇ ਕਰਕੇ ਬੈਠੇ ਹੋ ਹੁਣੇ ਤਾਂ ਵਾਲੀ ਮੀਟਿੰਗ ਹੋਈ ਆ ਤੁਹਾਡੇ ਸਾਹਮਣੇ ਤੁਸੀਂ ਉਹਨਾਂ ਲੋਕਾਂ ਦੇ ਵਿਚਾਰ ਸੁਣੇ ਆ ਅਤੇ ਹੁਣ ਜਿਹੜੀ ਹੈਗੀ ਆ 2 ਮਿੰਟ ਦੇ ਬਾਅਦ ਤੁਸੀਂ ਆਹ ਜਿਹੜੀ ਹੈਗੀ ਹੁਣ ਤੁਸੀਂ ਬਾਈਟ ਲੈ ਰਹੇ ਹੋ ਅਤੇ ਬਾਈਟ ਦੇ ਵਿੱਚ ਤੁਸੀਂ ਉਹਨਾਂ ਦੇ ਵਿਚਾਰ ਹੁਣ ਆਪੇ ਸੁਣਾ ਹੀ ਦੇਣੇ ਉਹਨਾਂ ਨੂੰ ਆਪੇ ਪਤਾ ਲੱਗ ਜੂਗਾ ਜੀ ਅਕਾਲੀ ਆਗੂ ਨੇ ਕਿਹਾ ਕਿ ਕਾਂਗਰਸ ਪਾਰਟੀ ਨੂੰ ਛੱਡ ਅਕਾਲੀ ਦਲ 'ਚ ਅੱਜ ਤੋਂ 4 ਸਾਲ ਪਹਿਲਾਂ ਸ਼ਾਮਿਲ ਹੋਏ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ ਦੇ ਭਰਾ ਇੰਦਰਜੀਤ ਰੰਧਾਵਾ ਨੇ ਅਕਾਲੀ ਦਲ 'ਚ ਸ਼ਾਮਿਲ ਹੋ ਕੇ ਹਲਕੇ 'ਚ ਅਕਾਲੀ ਦਲ ਪਾਰਟੀ ਨੂੰ ਜ਼ਿਆਦਾ ਮਜ਼ਬੂਤ ਕੀਤਾ ਅਤੇ ਲਗਾਤਾਰ ਪਾਰਟੀ ਹਿੱਤ ਲਈ ਕੰਮ ਕਰ ਰਹੇ ਨੇ ਅਤੇ ਜਦਕਿ ਹੁਣ ਪਾਰਟੀ ਨੇ ਉਹਨਾਂ ਨੂੰ ਪਿੱਛੇ ਛੱਡ ਕੇ ਹਲਕੇ 'ਚ ਬਾਰੀ ਉਮੀਦਵਾਰ ਰਵੀਕਰਨ ਕਾਲੂ ਨੂੰ ਉਮੀਦਵਾਰ ਵਜੋਂ ਐਲਾਨ ਕਰ ਦਿੱਤਾ ਹੈ ਜੋ ਕਿ ਗਲਤ ਫੈਸਲਾ ਕੀਤਾ ਗਿਆ ਹੈ ਫੈਸਲਾ ਕੀਤਾ ਹਾਈਕਮਾਂਡ ਨੇ ਇਹ ਬਹੁਤ ਗਲਤ ਫੈਸਲਾ ਕੀਤਾ ਇਹਦੇ ਨਾਲ ਵਰਕਰਾਂ 'ਚ ਬਹੁਤ ਮਾੜਾ ਪ੍ਰਭਾਵ ਗਿਆ ਵਰਕਰਾਂ 'ਚ ਮਯੂਸੀ ਛਾਈ ਦੀ ਆ ਵੀ ਇਹ ਟਿਕਟ ਕਿਹਨੂੰ ਦੇ ਦਿੱਤੀ ਆ ਇੱਕ ਬਾਹਰੀ ਕੈਂਡੀਡੇਟ ਨੂੰ ਲਿਆ ਕੇ ਸਾਡਾ ਹਲਕਾ ਹਕੀਮ ਬੇਗ ਤੋਂ ਸ਼ੁਰੂ ਹੁੰਦਾ ਅਤੇ ਗੋਦਰਪੁਰ ਤੱਕ ਜਾਂਦਾ ਵਾ ਕੀ ਬੰਦਾ ਗੋਦਰਪੁਰ ਵਾਲਾ ਅੰਮ੍ਰਿਤਸਰ ਉਹਦੇ ਕੋਲ ਜਾਏਗਾ 100 ਰੁਪਇਆ ਕਿਰਾਇਆ ਖਰਚ ਕੇ ਵਰਕਰ ਉਹਦੇ ਕੋਲ ਕੰਮ ਕਰਾਉਣ ਜਾਏਗਾ ਕੀ ਪਤਾ ਅੱਗੋਂ ਰਵੀਕਰ ਨੇ ਮਿਲਣਾ ਕਿ ਨਹੀਂ ਮਿਲਣਾ ਇੰਦਰਜੀਤ ਸਿੰਘ ਰੰਧਾਵਾ ਪਿੰਡ ਧਾਰੋਵਾਲੀ ਸੈਂਟਰ ਪਲੇਸ 'ਚ ਬੈਠਾ ਸਾਰੇ ਲੋਕਾਂ ਨੂੰ ਪਤਾ ਇਹਨੇ 4.5 ਸਾਲ ਪਾਰਟੀ ਨੂੰ ਪੈਰਾਂ 'ਤੇ ਖੜਾ ਕੀਤਾ ਇੱਕ ਬਹੁਤ ਵੱਡੀ ਮਿਹਨਤ ਕੀਤੀ ਆਪਣੀਆਂ ਗੱਡੀਆਂ ਤੜਾਈਆਂ ਪਾਰਟੀ ਨੇ ਜਿੱਥੇ ਵੀ ਹੁਕਮ ਕੀਤਾ ਉੱਥੇ ਆਪਣੇ ਵਰਕਰਾਂ ਨੂੰ ਖੜਿਆ ਮੇਰੇ ਹਿਸਾਬ ਨਾਲ ਇਹ ਫਤਿਹਗੜ੍ਹ ਚੂੜੀਆਂ ਵੀ ਸੀਟ ਹਰੂ ਡੇਰਾ ਬਾਬਾ ਨਾਨਕ ਵੀ ਹਰੂ ਅਤੇ ਗੁਰਦਾਸਪੁਰ ਬਹੁਤ ਬੁਰੀ ਤਰ੍ਹਾਂ ਹਰੇਗਾ ਬਹੁਤ ਵੱਡਾ ਗਲਤ ਫੈਸਲਾ ਵਾ ਸੁਖਬੀਰ ਸਿੰਘ ਬਾਦਲ ਦਾ ਮੈਂ ਹਾਈਕਮਾਂਡ ਨੂੰ ਅਪੀਲ ਕਰਨਾ ਵੀ ਇਸ 'ਤੇ ਦੁਬਾਰਾ ਗੌਰ ਕੀਤੀ ਜਾਏ ਔਰ ਇਹ ਟਿਕਟ ਨੂੰ ਬਦਲਿਆ ਜਾਏ ਅਤੇ ਇੰਦਰਜੀਤ ਸਿੰਘ ਰੰਧਾਵੇ ਨੂੰ ਟਿਕਟ ਦਿੱਤੀ ਜਾਏ ਅਤੇ ਵਰਕਰਾਂ 'ਚ ਖੁਸ਼ੀ ਦਾ ਮਾਹੌਲ ਪਾਇਆ ਜਾਏ ਇੰਦਰਜੀਤ ਸਿੰਘ ਨੂੰ ਅਸੀਂ ਜਿਤਾ ਕੇ ਵਿਧਾਨ ਸਭਾ 'ਚ ਭੇਜਾਂਗੇ ਇਹ ਸਾਡਾ ਵਾਅਦਾ ਸੁਖਬੀਰ ਸਿੰਘ ਬਾਦਲ ਨਾਲ ਹੋਰ ਇੱਥੋਂ ਕੋਈ ਵੀ ਅਕਾਲੀ ਦਲ ਦਾ ਬੰਦਾ ਨਹੀਂ ਜਿੱਤ ਸਕਦਾ ਸਵਾਹ ਇੰਦਰਜੀਤ ਸਿੰਘ ਰੰਧਾਵੇ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੋ ਸ਼੍ਰੋਮਣੀ ਅਕਾਲੀ ਦਲ ਨੇ ਹਲਕਾ ਡੇਰਾ ਬਾਬਾ ਨਾਨਕ ਵਿੱਚ ਟਿਕਟਾਂ ਦੀ ਵੰਡ ਸੰਬੰਧੀ ਜੋ ਫੈਸਲਾ ਲਿਆ ਹੈ ਉਹ ਬਿਲਕੁਲ ਹੀ ਗਲਤ ਹੈ ਕਿਉਂਕਿ ਪਿਛਲੇ 4 ਸਾਲ ਤੋਂ ਇੱਕ ਚੇਨ ਬਣੀ ਸੀ ਸਰਦਾਰ ਲੋਧੀ ਸਰਦਾਰ ਲਖਵੀਰ ਸਿੰਘ ਲੋਧੀ ਨੰਗਲ ਉਹ ਬਟਾਲੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਸਨ ਕਿਉਂਕਿ ਉਹ ਵਧੀਆ ਕੰਮ ਕਾਰਨ ਸਦਕਾ ਹੈ ਜਦੋਂ ਸਾਰੇ ਬਾਝੇ 'ਚੋਂ ਵਿਧਾਇਕ ਹਾਰ ਗਏ ਤਾਂ ਵਧੀਆ ਕੰਮ ਕਰਨ ਸਦਕਾ ਹੀ ਉਹ ਇਕੱਲੇ ਜਿਹੜੇ ਉਮੀਦਵਾਰ ਜਿੱਤ ਕੇ MLA ਬਣੇ ਇਸੇ ਤਰ੍ਹਾਂ ਹੀ ਗਾਂਹ 3 ਸਾਲ ਤੋਂ 4 ਸਾਲ ਤੋਂ ਰਵੀਕਰਨ ਕਾਲੋਂ ਜਿਹੜੇ ਆਪਣੇ ਹਲਕੇ ਵਿੱਚ ਬਹੁਤ ਹੀ ਵਧੀਆ ਕੰਮ ਕਰ ਰਹੇ ਸਨ ਜੇਤੂ ਪੁਜੀਸ਼ਨ ਵਿੱਚ ਸਨ ਅਤੇ ਉਹਨਾਂ ਪਿਛਲੇ ਬਾਈਟ ਵਿੱਚ ਇਹ ਗੱਲ ਕਹੀ ਸੀ ਕਿ ਹਲਕਾ ਫਤਿਹਗੜ੍ਹ ਤੋਂ ਟਿਕਟ ਲੜਨੀ ਆ ਭਾਵੇਂ ਸਾਡੇ ਸਿਰ ਤੋਂ ਟਰੱਕ ਲੰਘ ਜਾਵੇ ਅੱਜ ਪਾਰਟੀ ਨੇ ਪਤਾ ਨਹੀਂ ਕਿਸ ਹਾਲਾਤ ਦੇ ਮਜਬੂਰੀ ਵਿੱਚ ਉਹ ਟਿਕਟਾਂ ਦੀ ਜਿਹੜੀ ਆ ਚੇਨ ਤੋੜ ਕੇ ਸਾਰੇ ਜ਼ਿਲ੍ਹੇ ਦੀਆਂ ਸੀਟਾਂ ਨੂੰ ਖਰਾਬ ਕਰ ਦਿੱਤਾ ਜਦੋਂ ਕਿ ਹਲਕਾ ਡੇਰਾ ਬਾਬਾ ਨਾਨਕ ਵਿੱਚ ਸਰਦਾਰ ਇੰਦਰਜੀਤ ਸਿੰਘ ਰੰਧਾਵਾ ਜੀ 4.5 ਸਾਲ ਤੋਂ ਲਗਾਤਾਰ ਹਰ ਘਰ ਵਿੱਚ ਹਰ ਦੁੱਖ ਸੁੱਖ ਦੇ ਵਿੱਚ ਸਮਾਗਮਾਂ ਵਿੱਚ ਸ਼ਾਮਿਲ ਹੋ ਕੇ ਲੋਕਾਂ ਦੀ ਸਾਰ ਲੈ ਰਹੇ ਸਨ ਇੱਥੋਂ ਤੱਕ ਕਿ ਔਖੇ ਸਮੇਂ ਵੇਲੇ ਵੀ ਜਦੋਂ ਸਾਰੇ ਸਾਡੇ ਅਕਾਲੀ ਲੀਡਰ ਘਰਾਂ 'ਚ ਬਹਿ ਗਏ ਸਨ ਤਾਂ ਇੰਦਰਜੀਤ ਸਿੰਘ ਰੰਧਾਵਾ ਨੇ ਸਾਡੇ ਵਰਕਰਾਂ 'ਚ ਸਾਰ ਲਈ ਔਰ ਕਾਂਗਰਸ ਦਾ ਜ਼ਬਰ ਜ਼ੁਲਮ ਦਾ ਟਾਕਰਾ ਕੀਤਾ ਇਸੇ ਤਰ੍ਹਾਂ ਬਾਕੀ ਜਿਹੜੀ ਗੁਰਦਾਸਪੁਰ 'ਤੇ ਜਾਂ ਜੋ ਵੀ ਆ ਸਭ ਸੀਟਾਂ ਸੁਰੱਖਿਅਤ ਸਨ ਪਰ ਇਹ ਫੈਸਲਾ ਗਲਤ ਹੋਣ ਕਰਕੇ ਸਾਡੀਆਂ ਸਾਰੀਆਂ ਸੀਟਾਂ ਜਿਹੜੀਆਂ ਨੇ ਅਗਲੇ ਜ਼ਿਲ੍ਹੇ ਗੁਰਦਾਸਪੁਰ ਦੀਆਂ ਖਤਰੇ ਵਿੱਚ ਪੈ ਗਈਆਂ ਨੇ ਇਹ ਖਤਰੇ ਤੋਂ ਖਾਲੀ ਨਹੀਂ ਹਨ ਅਸੀਂ ਇਹ ਪੁਰਜ਼ੋਰ ਅਪੀਲ ਕਰਦੇ ਹਾਂ ਹਾਈਕਮਾਂਡ ਨੂੰ ਕਿ ਇਸ ਡੇਰਾ ਬਾਬਾ ਨਾਨਕ ਦੇ ਹਲਕੇ ਦੀ ਸੀਟ ਨੂੰ ਵੇਖਦਾ ਹੋਇਆ ਇਹ ਤਾਂ ਪੁਨਰ ਵਿਚਾਰ ਕੀਤਾ ਜਾਵੇ ਜੇ ਪੁਨਰ ਵਿਚਾਰ ਕੀਤਾ ਜਾਏਗਾ ਤਾਂ ਹੀ ਜਿਹੜਾ ਗੁਰਦਾਸਪੁਰ ਦੀ ਸੀਟਾਂ ਆਪਾਂ ਸਾਰੀ ਜਿੱਤ ਸਕਾਂਗੇ ਅਤੇ ਇਹ ਸਾਡੀ ਵਾਰ ਵਾਰ ਇਹੀ ਬੇਨਤੀ ਆ ਕਿ ਇਹ ਤਾਂ ਪੁਨਰ ਵਿਚਾਰ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੱਸ ਦੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਡੇਰਾ ਬਾਬਾ ਨਾਨਕ ਤੋਂ ਰਵੀਕਰਨ ਕਾਲੂ ਨੂੰ ਟਿਕਟ ਦੇ ਐਲਾਨ ਤੋਂ ਬਾਅਦ ਅਕਾਲੀ ਦਲ 'ਚ ਉਸਦਾ ਵਿਰੋਧ ਸ਼ੁਰੂ ਹੋ ਗਿਆ ਹੈ ਅਕਾਲੀ ਦਲ ਦੇ ਵਰਕਰਾਂ ਵੱਲੋਂ ਸੁਖਬੀਰ ਬਾਦਲ ਦੇ ਇਸ ਫੈਸਲੇ ਨੂੰ ਗਲਤ ਕਰਾਰ ਦਿੱਤਾ ਜਾ ਰਿਹਾ ਅਤੇ ਇੰਦਰਜੀਤ ਰੰਧਾਵਾ ਨੂੰ ਡੇਰਾ ਬਾਬਾ ਨਾਨਕ ਤੋਂ ਉਮੀਦਵਾਰ ਐਲਾਨਣ ਦੀ ਮੰਗ ਕੀਤੀ ਜਾ ਰਹੀ ਹੈ ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਸੁਖਬੀਰ ਬਾਦਲ ਇਹਨਾਂ ਵਰਕਰਾਂ ਦੀ ਮੰਗ ਪੂਰੀ ਕਰਦੇ ਨੇ ਜਾਂ ਫਿਰ ਨਹੀਂ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ